विचार आप सब नाल सांझे करन और आप जी नूं सिद्ध बख्शन। सत श्री अकाल डॉक्टर माल साहब, डॉक्टर बुटर साहब, पट्टी साहब, पन्नू साहब, भला साहब, डॉक्टर परमजीत सिंह बराड़ साहब ते दूसरे मेरे साथी, दूसरे डिपार्टमेंट तो आए साथी और खास करके डॉक्टर ऋषि जेड़े आई सी आर इंस्टीट्यूट सिरसे उतों चल के आए साढ़े नाल, बहुत प्यारे किसान भरावो ते भैन, कोई ना कोई एक अद्धी ती होगी जरूर, ते भैनों बहुत बहुत जी हैं, बड़ी खुशी हुंदी आ तुहाडे कोल जदों आउंदे आ, और वो खुशी दुगनी हो जाती है जदों इस तरह भीड़ वेखी दी है। सो एक तरह फिर बहुत बहुत जी हैं, इस तरह आउंदे रहो, साडा माण वधाउंदे रहो, असीं तुहाडे कोल सिखदे रहिए, तुसीं साडे जो ही एक साल दे विच नवां कीता हुंदा वा उहदे बाबत जानकारी लेके जाओ, मुड़ के उहदे उपर तजर्बे करो, इहो एक तरीका वा जिहदे नाल आपां तरक्की कर सकदे हां। मैं शुरू में सवाल करने शुरू कर दिना वा, डॉक्टर रमाणा साहब आप को इन्ने बंदे आउंदे आ, रमाणा साहब कित्थे आ, इहनू इहदा फायदा उठाओ, कोई जो सर्वे करना वा, मतलब कि आपां नूं इहदा पता कि अरकन ज़्यादा क्यों आए। सो पहला सवाल तो यह आ, दूजा सवाल यह आ डॉक्टर परमजीत सिंह, इन्ने बंदे आए आ तो फिर आप को थोड़ी तरक्की करिए, जिस तरह लुधियाने आप पौड़ियाँ बनाईया कि वह कुछ सोचो, आप किन्ने ये टेंट ना वधाई जावे, तो थोड़े बहुते पछे पखे पुखे भी ज़्यादा ला दिया करो थोड़े इस पास। तीजा सवाल भला साहब, तू सब तो पुराने तुम जी एक्सटेंशन के इतने के गाने बजाने के बगैर सारिया कुर्सियां भरिया, पहले लुधियाने गाने बजा ले क्यों माओगे जी, सवाल है तू इत गाने देख लो बैठे सारे खलोते भी है। सो भराओ मेरा तो काम ही है दसना क्या यार चीजा वेख लीए, जो आप कुछ होर कर सकते हैं कोशिश करते हैं, सारे काम नहीं हो सकते, साडिया भी कमियां वा कुछ होर कमियां आ जाए। सब तो पहला तो गुरु नानक देव जी के 550वें पुरब उन्होंने प्रकाश पुरब दी बहुत बहुत वधाइया, बहुत खुश की गल है गुरु जी का पुरब आ रहा, उहदे नाल अपने गुआंढी मुल्क नाल भी हो सकता थोड़ा बहुत नेड़ वधे, तो अपना उस पासे व्यापार थोड़ा बहुत वधे, ये होर नहीं कुछ तो चलो गुरु जी का जिहड़ा गुरद्वारा करतारपुर उस दर्शन करने का मौका मिलेगा। साडा मेले का नारा भी अरकान जी वो पवन गुरु पाणी पिता माता धरत महत्त, आप जी थोड़े बहुत पाठ करते हैं गुरबाणी का, सब तो ज़्यादा जपजी साहब का ही करते हैं, वो श्लोक के पहलियाँ लाइन ही है, 5-7 अखर, 10-8-10 अखर, इन 10-8-10 अखर के गुरु जी ने निचोड़ कढ़िया वा, जो अपन मुश्किल आ रही अजक वो सारिया मुश्किलों निचोड़ कढ़िया वा, पवन गुरु जलवायु की जो मुश्किल आ रही है, पानी पिता पानी की माता धरत महत्त, सो धरती मां वर्गी मां वा, उहदे लई मैं कुछ थोड़ी बहुत गल करूंगा, दौर तो आम तौर पर पै जाती, अज मैं ज्यादा देर हो क्योंकि डॉक्टर पन्नू साहब बहुत विस्तार से तुहाडे नाल गल करके गए आ, सो थोड़ा जिहा हौसला रखियो किते किते दो दो तीन तीन हो जाता वा। हुण आपां पहिलां पवन गुरु क्या गुरु जी ने पवन वाली गल करनी है, उस आपां नूं मुख्य मुद्दा जिहड़ा वा वह पराली का वा, इस मैं दो बेनतियां करनियां वा, पहली बेनती तो यह आ कि सारे काम औखे आ, सौखा कोई काम नहीं गा, हुण आपां तां इत्थे बैठे जे भावें उत्ते लगा वा तंबू ही लगा वा, फिर ही गर्मी है, कोई सौखा नहीं गा काम, बहुत औखा काम है। दूजी यह आ कि यह ना सोचो कि दिल्ली धुआं जा रहा वा, भुल जाओ अपने बात सोचिए, आप थोड़े लालची बन के सोचिए अपने आप कि अपने को एक्सीडेंट ज़्यादा नहीं होंगे, कि सानू साह ते अखां दीआं बीमारियां तो ज़्यादा नहीं हो रही, तो अपने जिहड़े डॉक्टर साहिबान आ मैडिकल कॉलेज दे विच उन्हां कोल बहुत अंकड़े आ, मैं अपने साथियों को कहा कि उन्हां दा भी थोड़ा बहुत किसान भरावां नाल सांझियां करिया करो,
ਉਹ ਇਹ ਕਹਿੰਦੇ ਕਿ ਈਵਨ ਦਿਲ ਦੀਆਂ ਬਿਮਾਰੀਆਂ, ਦਿਲ ਦੀ ਫੰਕਸ਼ਨਿੰਗ, ਦਿਲ ਦੇ ਕੰਮ ਕਰਨ ਦੇ ਉੱਤੇ ਵੀ ਅਸਰ ਪੈਂਦਾ ਵਾ। ਕਈ ਤਰੀਕੇ ਹੈਗੇ, ਮੈਂ ਨਹੀਂ ਕਹਿੰਦਾ ਹੈਪੀ ਸੀਡਰ ਵਰਤੋਂ, ਮੈਂ ਨਹੀਂ ਕਹਿੰਦਾ ਉਲਟਾਵਾਂ ਹਾਲ ਵਰਤੋਂ, ਮੈਂ ਕਹਿੰਦਾ ਜਿਹੜਾ ਤਰੀਕਾ ਚੱਲਦਾ ਚਲਾਓ। ਮੇਰੇ ਘਰ ਦੇ ਮੇਰੇ ਰਿਸ਼ਤੇਦਾਰ ਜਿਹੜੇ ਆ, ਉਹਨਾਂ ਕੋਈ ਨਵਾਂ ਸੰਨ ਨਹੀਂ ਖਰੀਦਿਆ। ਜੋ ਕੁਛ ਹੈਗਾ ਸੀ ਅੱਗੇ ਤਵੀਆਂ ਦੇ ਉੱਤੇ ਮਿੱਟੀ ਰੱਖ ਲੈਂਦੇ ਆ, ਅਤੇ ਨਾਲ ਰੋਟਾਵੇਟਰ ਦੇ ਨਾਲ ਪਿਛਲੇ 7-8 ਸਾਲ ਤੋਂ ਉਹ ਪਰਾਲੀ ਸੰਭਾਲਦੇ। ਸੋ ਜਿਸ ਤਰੀਕੇ ਨਾਲ ਸੰਭਾਲ ਸਕਦੇ ਸੰਭਾਲੋ, ਆਪਣੇ ਆਪਣੀ ਆਪਣੀ ਸਿਹਤ ਦਾ ਖਿਆਲ ਰੱਖ ਲਓ। ਐਕਸੀਡੈਂਟ ਹੋ ਰਹੇ ਆ, ਜ਼ਮੀਨ ਦੀ ਉਪਜਾਊ ਸ਼ਕਤੀ, ਮਿੱਤਰ ਕੀੜਿਆਂ ਨੂੰ ਮਾਰ ਰਹੇ ਹਾਂ। ਔਰ ਇੱਕ ਹੋਰ ਗੱਲ ਜਿਹੜੀ ਅੱਗੇ ਨਹੀਂ ਕਦੀ ਕੀਤੀ, ਆਪਣਾ 85-90% ਝੋਨਾ ਦੇ ਕਣਕ ਬਾਹਰ ਜਾ ਰਿਹਾ ਪੰਜਾਬ ਚੋਂ ਬਾਹਰ, 85-90%। ਸੋ ਅੱਗੇ ਆਪਾਂ ਪਾਣੀ ਦਾ ਰੌਲਾ ਪਾਉਂਦੇ ਕਿ ਪਾਣੀ ਸਾਡਾ ਬਾਹਰ ਜਾ ਰਿਹਾ, ਆਪਣੇ ਸਾਰੇ ਨਿਊਟ੍ਰੀਐਂਟ ਵੀ ਤੱਤ ਵੀ ਸਾਰੇ ਬਾਹਰ ਜਾ ਰਹੇ। ਨਾਈਟ੍ਰੋਜਨ, ਫਾਸਫੋਰਸ, ਪੋਟਾਸ਼ੀਅਮ ਤਾਂ ਪਾ ਲਾਂਗੇ, ਬਾਕੀ ਕਿੱਥੋਂ ਪਾਲਾਂਗੇ? ਸੋ ਇਸ ਕਰਕੇ ਜ਼ਰੂਰੀ ਕਿ ਜਿਸ ਤਰ੍ਹਾਂ ਵੀ ਪਰਾਲੀ ਨੂੰ ਮਰਜ਼ੀ ਸੰਭਾਲੀਏ, ਜ਼ਮੀਨ 'ਚ ਹੀ ਰੱਖੀਏ। ਨਹੀਂ ਤਾਂ ਸ਼ੁਰੂ ਜਦੋਂ ਪੜ੍ਹਦਾ ਹੁੰਦਾ ਉਦੋਂ ਪਹਿਲਾਂ ਸਲਫਰ ਦੀ ਗੱਲ ਹੋਈ, ਜਿੱਥੇ ਤੇਲ ਬੀਜ ਬੀਜ ਦੇ ਕੇ ਸਲਫਰ ਪਾਉਣੀ ਚਾਹੀਦੀ ਹੈ। ਮੁੜ ਕੇ ਜਿੰਕ ਆ ਗਿਆ, ਕਈ ਕੁਛ ਆ ਗਿਆ, ਲੋਹਾ ਆ ਗਿਆ, ਕਈ ਕੁਛ ਆਈ ਜਾਂਦਾ, ਉਹ ਆਉਂਦੀਆਂ ਨੇ ਚੀਜ਼ਾਂ। ਔਰ ਇਹ ਸੂਖਮ ਤੱਤ ਜਿਹੜੇ ਕਿਤੇ ਮਿਲਣੇ ਬਹੁਤ ਔਖੇ ਆ। ਈਵਨ ਪੋਟਾਸ਼ ਅਤੇ ਫਾਸਫੋਰਸ ਵੀ, ਪੋਟਾਸ਼ ਤਾਂ ਆਪਣੇ ਖੈਰ ਜ਼ਿਆਦਾ ਵਾ, ਫਾਸਫੋਰਸ ਦੀਆਂ ਖਾਦਾਂ ਬਾਹਰੋਂ ਮੰਗਾ ਰਹੇ ਹਾਂ, ਬਾਹਰੋਂ ਕਿੱਥੋਂ ਮੰਗਾ ਲਾਂਗੇ? ਜਿੱਥੇ ਨਾਈਟ੍ਰੋਜਨ ਦਾ, ਨਾਈਟ੍ਰੋਜਨ ਤਾਂ ਹਵਾ 'ਚ ਹੈਗੀ ਹੈ, ਜਿਹੜੇ ਯੂਰੀਆ ਵਗੈਰਾ ਬਣਦਾ ਹਵਾ 'ਚੋਂ ਨਾਈਟ੍ਰੋਜਨ ਲੈਂਦੇ, ਨਾਈਟ੍ਰੋਜਨ ਦੀ ਗੱਲ ਹੋ ਰਹੀ, ਬਾਕੀ ਸਾਰੇ ਕਿਤੇ ਨਾ ਕਿਤੇ ਲਿਆਉਣੇ ਪੈਣਗੇ। ਸੋ ਉਹ ਲਈ ਜ਼ਰੂਰੀ ਇਹ ਆ ਕਿ ਆਪਾਂ ਜਿੰਨੀ ਪਰਾਲੀ ਆਪਣੀ ਜ਼ਮੀਨ 'ਚ ਹੀ ਮੁੜ ਕੇ ਪਾ, ਜਿਤਨਾ ਤੁਸੀਂ ਪਾ ਸਕਦੇ ਜੀ, ਮੈਂ ਕੁਛ ਨਹੀਂ ਕਹਿੰਦਾ ਕਿ ਇਤਨਾ ਕਰੋ, ਇਤਨਾ ਕਰੋ, ਇਤਨਾ ਨਾ ਕਰੋ। ਸੋ ਕਈ ਥਾਵਾਂ 'ਤੇ ਜਾ ਕੇ ਵੇਖੋ, ਖੈਰ ਐਸੀ ਏਰੀਆ 'ਚ ਨਹੀਂ, ਪਰ ਸੰਗਰੂਰ ਦੇ 'ਚ ਕਈ ਪਿੰਡ ਹੈਗੇ ਆ, ਉੱਧਰ ਰਮਤਾਸ ਵਿੱਚ, ਆਪਣੇ ਅੰਮ੍ਰਿਤਸਰ, ਗੁਰਦਾਸਪੁਰ ਦੇ ਇਲਾਕੇ ਵਿੱਚ ਉੱਥੇ ਹੈਗੇ, ਜਿੱਥੇ ਲੋਕ ਬਹੁਤ ਚੰਗੇ ਤਰੀਕੇ ਨਾਲ ਸੰਭਾਲ ਰਹੇ ਆ। ਔਰ ਪਹਿਲੇ 1-2 ਸਾਲ ਬਾਕੀ ਜੋ ਮਰਜ਼ੀ ਕਹੀ ਜਾਣ, ਜੇ ਆਪਾਂ ਹੈਪੀ ਸੀਡਰ ਵਰਤਾਂਗੇ ਜਾਂ ਮਿਲਾਵਾਂਗੇ ਵੀ ਜ਼ਮੀਨ ਦੇ ਵਿੱਚ ਉਲਟਾਵੇਂ ਹਲ ਨਾਲ, ਜੇ ਤਾਂ ਉਲਟਾਵੇਂ ਹਲ ਨਾਲ ਮਿਲਾ ਕੇ ਆਪਾਂ ਆਲੂ ਜਾਂ ਮਟਰ ਬੀਜਦੇ ਹਾਂ, ਉਸ ਹਿਸਾਬ ਦੇ ਵਿੱਚ ਝਾੜ 'ਤੇ ਅਸਰ ਨਹੀਂ ਪੈਂਦਾ, ਕਿਉਂਕਿ ਆਪਾਂ ਆਲੂ ਮਟਰ ਜਾਂ ਹੋਰ ਸਬਜ਼ੀਆਂ ਨੂੰ ਖਾਦ ਬਹੁਤ ਜ਼ਿਆਦਾ ਪਾਉਂਦੇ ਹਾਂ। ਪਰ ਜੇ ਆਪਾਂ ਕਣਕ ਬੀਜਦੇ ਹਾਂ ਤਾਂ ਥੋੜ੍ਹਾ ਜਿਹਾ ਝਾੜ ਘਟਣਾ ਜੀ। 2-3 ਸਾਲ ਸਾਡੇ ਇੱਥੇ ਅੰਕੜੇ ਵੀ ਲੱਗੇ ਆ, 4 ਸਾਲ ਤੋਂ ਬਾਅਦ ਝਾੜ ਵਧਣਾ ਸ਼ੁਰੂ ਹੋ, ਜਿਉਂ ਜਿਉਂ ਜ਼ਮੀਨ ਦੀ ਹਾਲਤ ਸੁਧਰਦੀ ਹੈ ਫਿਰ ਝਾੜ ਵਧਾ ਸਕਦੇ, ਜਾਂ ਤੁਸੀਂ ਯੂਰੀ ਦੀ ਜਿਹੜੀ ਆ ਮਾਤਰਾ ਉਹ ਘਟਾ ਸਕਦੇ ਹੋ। ਸੋ ਕੰਮ ਸੌਖਾ ਨਹੀਂ ਗਾ, ਆਪਣੇ ਬਾਬਤ ਸੋਚੋ, ਦਿੱਲੀ ਨੂੰ ਭੁੱਲ ਜਾਓ, ਗੌਰਮੈਂਟ ਕੀ ਕਹਿੰਦੀ ਆ ਉਹ ਬੇਸ਼ੱਕ ਭੁੱਲ ਜਾਓ, ਨੁਕਸਾਨ ਤਾਂ ਆਪਣਾ ਵੀ ਹੋ ਰਿਹਾ ਵਾ। ਸੋ ਇਹ ਤਿਆਗ ਹੈ ਪਾਉਣ ਮਗਰ। ਹੁਣ ਪਾਣੀ ਵਾਲੇ ਪਾਸੇ ਆ ਜਾਈਏ, ਪਾਣੀ ਵਾਲੇ ਪਾਸੇ ਕਈ ਚੀਜ਼ਾਂ ਡਾਕਟਰ ਸਾਹਿਬ ਦੱਸ ਗਏ, ਪੰਨੂ ਸਾਹਿਬ ਬਹੁਤ ਵਿਸਤਾਰ ਨਾਲ, ਮੈਂ ਉਸ ਪਾਸੇ ਨਹੀਂ ਜਾਊਂਗਾ। ਮੈਂ ਤਾਂ ਇਹਨਾਂ ਦੱਸਣਾ ਚਾਹੁੰਦਾ ਵਾਂ ਕਿ ਹੁਣ ਜਿਹੜੇ ਨਵੇਂ ਅੰਕੜੇ ਆਏ ਆ ਸੈਂਟਰਲ ਗੌਰਮੈਂਟ ਦਾ, ਗਰਾਊਂਡ ਵਾਟਰ ਕਮਿਸ਼ਨ ਦੇ, ਜਿਵੇਂ ਪੰਜਾਬ ਗੌਰਮੈਂਟ ਦਾ ਜਿਹੜਾ ਪਾਣੀ ਦਾ ਵਿਭਾਗ ਨਾਲ ਰਲ ਕੇ ਜਿਹੜੇ ਅੰਕੜੇ ਤਿਆਰ ਕੀਤੇ ਆ, 20-25 ਸਾਲਾਂ ਦੇ ਵਿੱਚ ਆਪਣੇ ਟਿਊਬਵੈਲ ਸੁੱਕ ਜਾਣੇ। ਸੋ ਤੁਸੀਂ 25 ਸਾਲ ਲਾ ਲਓ, 20 ਭੁੱਲ ਜਾਓ, ਆਪਣੀ ਉਮਰ ਹੈ ਜਿਹੜੀ ਉਹ 72 ਸਾਲ ਬੰਦਿਆਂ ਦੀ ਹੈ, 74 ਸਾਲ ਲੇਡੀਜ਼ ਦੀ ਹੈ। ਤੁਸੀਂ 72-74 ਵੀ ਭੁੱਲ ਜਾਓ, 70 ਲਾ ਲਓ, 17 'ਚੋਂ 25 ਕੱਢ ਦਿਓ, ਬਾਕੀ ਬਚੇ 45 ਥਾਂ ਤੁਸੀਂ 40 'ਤੇ ਆ ਜਾਓ। ਸੋ 40 ਤੋਂ ਘੱਟ ਜਿਹੜੇ ਇੱਥੇ ਬੈਠੇ ਆ, ਜੇ ਇੱਥੇ ਬੈਠਣ ਦੇ ਬਾਅਦ ਬੱਚੇ 40 ਤੋਂ ਘੱਟ ਆ, ਅਤੇ ਉਹਨਾਂ ਬਾਬਤ ਸੋਚ ਲਓ। ਅੱਗੇ ਅਸੀਂ ਕਹਿੰਦੇ ਅਗਲੀ ਪੁਰਸ਼ ਦਾ ਖਿਆਲ ਰੱਖਣਾ, ਹੁਣ ਮੈਂ ਕਹਿੰਦਾ ਜਿਹੜੇ 40 ਤੋਂ ਘੱਟ ਆ, 45 ਤੋਂ ਘੱਟ ਆ, ਉਹ ਹੀ ਆਪਣੇ ਆਪ ਬਾਬਤ ਸੋਚ ਲੈਣ। ਸੋ ਇਹ ਤੁਹਾਡੀ ਮਰਜ਼ੀ ਅੱਗੇ, ਕਿਉਂਕਿ ਜਦੋਂ ਪਾਣੀ ਮੁੱਕਿਆ ਤਾਂ ਉਦੋਂ ਹੀ ਤਾਂ ਕੁਛ ਕਰਨਾ ਹੀ ਆ, ਅਤੇ ਜੇ ਪਾਣੀ ਨਹੀਂ ਮੁੱਕਿਆ, ਜਦੋਂ ਆਪਣੇ ਨਹੀਂ ਸੀ ਇੰਨਾ ਝਾੜ ਹੁੰਦਾ, 12 ਕੁਇੰਟਲ ਕਣਕ ਸੀ ਅਤੇ 15.5 ਕੁਇੰਟਲ ਝੋਨਾ ਸੀਗਾ, ਮਾਫ ਕਰਨਾ ਮੈਨੂੰ ਮਕਈ ਦਾ ਇੰਨਾ ਜ਼ਿਆਦਾ ਯਾਦ ਨਹੀਂ, ਨਰਮੇ ਦਾ ਕਹਿੰਦਾ ਸੀਗਾ, ਉਹ ਆਪਾਂ 52 ਤੱਕ ਚਲੇ ਗਏ, ਔਰ ਦੂਜਾ ਨਰਮੇ ਪਰਮਲ ਦਾ 69 ਤੱਕ ਚਲੇ ਗਏ। ਅਤੇ ਜੇ 1 ਕੁਇੰਟਲ ਘੱਟ ਵੀ ਆ ਜਾਊਗਾ ਤਾਂ ਤਾਂ ਕੀ ਹੋਊਗਾ? ਮੈਂ ਇਸ ਇਲਾਕੇ ਦੇ ਜਿੱਥੇ ਝੋਨਾ ਘੱਟ ਹੋਣ ਕਰਕੇ, ਮੈਂ ਆਪਣਾ ਮਾਨਸਾ ਨਹੀਂ, ਸੰਗਰੂਰ ਪਟਿਆਲੇ ਦਾ ਮੁਕਾਬਲਾ ਕਰ ਰਿਹਾ ਸੀਗਾ ਅੰਮ੍ਰਿਤਸਰ ਤਰਨ ਤਾਰਨ ਨਾਲ, 6 ਕੁਇੰਟਲ ਝਾੜ ਜ਼ਿਆਦਾ ਕਣਕ ਅਤੇ ਝੋਨੇ ਦੇ ਉਹਨੂੰ ਮਿਲਾ ਕੇ ਅੰਮ੍ਰਿਤਸਰ ਅਤੇ ਤਰਨ ਤਾਰਨ ਨਾਲ, ਉਹ ਵੀ ਤਾਂ ਜਿਉਣ ਡਏ ਆ। ਇੱਧਰ ਕਹਿੰਦੇ ਸੀ ਪੂਸਾ 44 ਬੀਜਣੀ ਹੈ, ਇੱਧਰ ਤਾਂ ਆਪਣੇ ਘੱਟ ਆ, ਉੱਧਰ ਉਹ 6 ਕੁਇੰਟਲ ਘੱਟ ਲੈ ਕੇ ਕਣਕ ਝੋਨੇ ਨੂੰ ਮਿਲਾ ਕੇ, ਤਾਂ ਵੀ ਉਹਨਾਂ ਦਾ ਕੰਮ ਸਾਰੀ ਗਿਆ ਵਾ। ਅਤੇ ਇਹ ਆਪਾਂ ਹੁਣ ਜਿਹੜੀਆਂ
ਹੈਗੀਆਂ ਲੰਮੇ ਸਮੇਂ ਵਾਲੀਆਂ ਕਿਸਮਾਂ ਡਾਕਟਰ ਤੁਹਾਨੂੰ ਸਭ ਦੱਸ ਕੇ ਗਿਆ ਜਿਹੜੀਆਂ ਛੇਤੀ ਪੱਕਣ ਵਾਲੀਆਂ ਵਾ ਛੇਤੀ ਪੱਕਣ ਵਾਲੀਆਂ ਕਿਸਮਾਂ ਦੀ ਇਹਨਾਂ ਦਾ ਪਰਾਲ ਵੀ ਘੱਟ ਆ ਇਹਨਾਂ ਨੂੰ ਪਾਣੀ ਵੀ ਘੱਟ ਚਾਹੀਦਾ ਇਹਨਾਂ ਦੇ ਪੈਸਟੀਸਾਈਡ ਵੀ ਘੱਟ ਪੈਣਗੇ ਹਰ ਪਾਸਿਓਂ ਬਚਾਅ ਵਾ ਜਿਹੜੀਆਂ ਗੇਤੀ ਪੱਕਣ ਵਾਲੀਆਂ ਜੇ ਇੱਕ ਅੱਧੀ ਕੁਇੰਟਲ ਘੱਟ ਹੈ ਤਾਂ ਤਾਂ ਕੀ ਆ ਜੇ ਪਰਾਲੀ ਨੂੰ ਆਪਾਂ ਸੰਭਾਲ ਲਿਆ ਤਾਂ ਕਣਕ ਦੇ 'ਚ 50 ਕਿਲੋ ਝਾੜ ਘੱਟ ਆ ਗਿਆ ਵਾ ਮੈਂ ਆਪਣੇ ਸਾਥੀਆਂ ਨੂੰ ਕਹਿੰਦਾ ਕਿ ਖੁੱਲ੍ਹ ਕੇ ਦੱਸੋ ਇਹਨਾਂ ਨਾ ਮੂੰਹ ਘੁੱਟ ਕੇ ਨਾ ਦੱਸੋ ਕਈ ਵਾਰੀ ਕਹਿ ਜਾਂਦੇ ਜੀ ਬਰਾਬਰ ਹੈ ਇਹਦਾ ਕੋਈ ਫਰਕ ਨਹੀਂ ਪੈਂਦਾ ਪੈਂਦਾ ਫਰਕ ਥੋੜ੍ਹਾ ਬਹੁਤਾ ਝਾੜ ਘਟੂਗਾ ਫਿਰ ਜੇ 3-4 ਸਾਲ ਇਹ 3 ਸਾਲ ਕਹਿੰਦੇ ਮੈਂ ਤਾਂ ਫਿਰ 3-4 ਸਾਲ ਕਹਿ ਦੇਣਾ ਪਰ 4 ਸਾਲ ਤੋਂ ਬਾਅਦ ਸਾਡਾ ਝਾੜ ਜਿਹੜਾ ਠੀਕ ਹੈ ਜਾਂ ਥੋੜ੍ਹਾ ਬਹੁਤਾ ਵੱਧ ਰਿਹਾ ਜੇ ਆਪਾਂ ਯੂਰੀਆ ਉਹਨਾਂ ਪਾਈਏ ਜਾਂ ਯੂਰੀਆ ਆਪਾਂ 10-15 ਕਿਲੋ ਘਟਾ ਸਕਦੇ ਹਾਂ ਹੁਣ ਥੋੜ੍ਹਾ ਜਿਹਾ ਪਾਣੀ ਦੀ ਗੱਲ ਹੋ ਗਈ ਹੁਣ ਜ਼ਮੀਨ ਵਾਲੇ ਪਾਸੇ ਵੀ ਆ ਜਾਈਏ ਜ਼ਮੀਨ ਆਪਾਂ ਕਿਸ ਤਰ੍ਹਾਂ ਖਰਾਬ ਕਰ ਰਹੇ ਹਾਂ ਇੱਕ ਤਾਂ ਆਪਾਂ ਕੱਦੂ ਜਦੋਂ ਕਰਦੇ ਉਹਨਾਂ ਕੁਛ ਖਰਾਬ ਹੋ ਰਹੀ ਆ ਨੰਬਰ 2 ਜਦੋਂ ਜ਼ਰੂਰਤ ਤੋਂ ਜ਼ਿਆਦਾ ਫੜਿਓ ਪੈਰ ਰੱਖ ਗਿਆ ਉਹਨਾਂ ਦਾ ਪਰ ਨਹੀਂ ਤਾਂ ਜ਼ਰਾ ਧਿਆਨ ਨਾਲ ਲਵਾਇਆ ਕਰੋ ਵੀ ਖਾਦ ਜ਼ਿਆਦਾ ਪਾਉਂਦੇ ਹਾਂ ਉਹਨਾਂ ਨੂੰ ਨੁਕਸਾਨ ਹੁੰਦਾ ਵਾ ਉਹ ਖਾਦ ਦੀ ਬਜਾਏ ਬਾਇਓ ਫਰਟੀਲਾਈਜ਼ਰ ਪਾਉਣੇ ਸ਼ੁਰੂ ਕਰੋ ਸਾਡਾ ਪਿਛਲੇ ਸਾਲ ਰਿਕਾਰਡ ਹੈ ਕਣਕ ਦੇ 69,000 ਕਿੱਲੇ ਦਾ ਕਣਕ ਦਾ ਬਾਇਓ ਫਰਟੀਲਾਈਜ਼ਰ ਵਿਕਿਆ ਵਾ ਬਾਇਓ ਫਰਟੀਲਾਈਜ਼ਰ ਨਾਲ ਝਾੜ ਕੋਈ ਬਹੁਤ ਜ਼ਿਆਦਾ ਨਹੀਂ ਵੱਧਦਾ ਮਾੜਾ ਮੋਟਾ ਵੱਧਦਾ ਵਾ ਮਾੜਾ ਮੋਟਾ ਪਿਛਾ ਯੂਰੀਆ ਘਟਾ ਲਓ ਪਰ ਇਹ ਪੱਕੀ ਗੱਲ ਹੈ ਕਿ ਜ਼ਮੀਨ ਦੀ ਸਿਹਤ ਸੁਧਰਦੀ ਹੈ ਅਤੇ ਜਦੋਂ ਆਪਾਂ ਪੈਸਟੀਸਾਈਡ ਜ਼ਿਆਦਾ ਪਾਉਂਦੇ ਹਾਂ ਨਦੀਨ ਨਾਸ਼ਕ ਜ਼ਿਆਦਾ ਪਾਉਂਦੇ ਹਾਂ ਜਾਂ ਕੀਟਨਾਸ਼ਕ ਜ਼ਿਆਦਾ ਪਾਉਂਦੇ ਹਾਂ ਅਤੇ ਉਦੋਂ ਵੀ ਜ਼ਮੀਨ ਦੀ ਸਿਹਤ ਦੇ ਉੱਤੇ ਅਤੇ ਚੰਗੇ ਉਹਦੇ 'ਚ ਕੀਟਾਣੂ ਆ ਉਹਨਾਂ ਦੇ ਉੱਤੇ ਅਸਰ ਹੁੰਦਾ ਵਾ ਸੋ ਉਹ ਵੀ ਬਹੁਤ ਜ਼ਰੂਰੀ ਆ ਕਿ ਆਪਾਂ ਜ਼ਰੂਰਤ ਅਨੁਸਾਰ ਲਾਗਤਾਂ ਵਰਤੀਏ ਭਾਵੇਂ ਖਾਦ ਹੈ ਭਾਵੇਂ ਪੈਸਟੀਸਾਈਡ ਹੈ ਭਾਵੇਂ ਪਾਣੀ ਵੀ ਜੇ ਉਹ ਕਰ ਸਕਦੇ ਹਾਂ ਉਹ ਪਾਣੀ ਦੇ 'ਚ ਮੁਸ਼ਕਿਲ ਆਉਂਦੀ ਪਤਾ ਨਹੀਂ ਕਦੋਂ ਬੀਜੀ ਆਉਣੀ ਕਦੋਂ ਬੀਜੀ ਨਹੀਂ ਆਉਣੀ ਨਰਮੇ ਦੀ ਬਹੁਤ ਵੱਡੀ ਇਗਜ਼ਾਮਪਲ ਹੈ ਡਾਕਟਰ ਰਿਸ਼ੀ ਸਾਹਿਬ ਡਿਟੇਲ 'ਚ ਵਿਸਤਾਰ ਨਾਲ ਦੱਸ ਗਏ ਇਸ ਕਰਕੇ ਮੈਂ ਨਹੀਂ ਜਾਊਂਗਾ ਕਿ ਆਪਾਂ ਕਿਤਨਾ ਘਟਾਈ ਆਪਣੀ ਵਰਤੋਂ ਜਿਹੜੀ ਆ ਡਾਕਟਰ ਮਾਲ ਸਾਹਿਬ ਡਾਕਟਰ ਐਕਸਟੈਂਸ਼ਨ ਦੱਸ ਗਿਆ ਕਿ ਵਰਤੋਂ ਵੀ ਘਟਾਈ ਆ ਔਰ ਝਾੜ ਵੀ ਵਧਿਆ ਵਾ ਕਾਰਨ ਕੀ ਆ ਕਿ ਮਿੱਤਰ ਕੀੜੇ 'ਚ ਵਗੈਰਾ ਬਚ ਗਿਆ ਜਿੰਨੀ ਜ਼ਰੂਰ ਸੀ ਉਹਨੀ ਪਾਈ ਅਤੇ ਮਾੜਾ ਅਸਰ ਨਹੀਂ ਹੋਇਆ ਇਹ ਤੋਂ ਗਾਂਹ ਅੱਗੇ ਗੱਲ ਆ ਜਾਂਦੀ ਆ ਕਿ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਹਿਸਾਬ ਨਾਲ ਖਾਦ ਵਰਤੋ ਸਾਰੀਆਂ ਰਸਾਇਣ ਸਾਰੇ ਹਿਸਾਬ ਨਾਲ ਵਰਤੋ ਜਾਂ ਹੋਰ ਜਿੰਨੀਆਂ ਵੀ ਲਾਗਤਾਂ ਵਾ ਉਹ ਤੋਂ ਅੱਗੇ ਗੱਲ ਇਹ ਤੋਂ ਆਉਂਦੀ ਆ ਕਿ ਨਫੇ ਵੱਲ ਧਿਆਨ ਦਿਓ ਆਮਦਨ ਨਾਲ ਧਿਆਨ ਨਾ ਦਿਓ ਮੇਰੇ ਸਾਥੀ ਸਾਰੇ ਕਹਿ ਗਏ ਕਿ ਝਾੜ ਵਧੂਗਾ ਵਧੂਗਾ ਐਰਕਾਂ ਦੀ ਝਾੜ ਵੱਲ ਧਿਆਨ ਨਾ ਦਿਓ ਨਫੇ ਵੱਲ ਧਿਆਨ ਦਿਓ ਪੈਸੇ ਕਿੰਨੇ ਤੁਹਾਨੂੰ ਵਧਣਗੇ ਓਨੀ ਜ਼ਰੂਰੀ ਹਿਸਾਬ ਕਿਤਾਬ ਰੱਖੋ ਹਿਸਾਬ ਰੱਖ ਕਿਤਾਬ ਰੱਖਣ ਤੋਂ ਬਗੈਰ ਕੋਈ ਫਾਇਦਾ ਨਹੀਂ ਜੇ ਤੁਸੀਂ 10 ਰੁਪਈਏ ਖਰਚਾ ਕਰਕੇ ਅਤੇ 5 ਰੁਪਈਏ ਕਮਾ ਲਏ ਅਤੇ ਮੁੜ ਕੇ 11 ਰੁਪਈਏ ਖਰਚਾ ਕਰਕੇ 5 ਹੀ ਕਮਾਏ ਜਾਂ 4.5 ਕਮਾਏ ਜਾਂ ਫਿਰ ਫਾਇਦਾ ਕੀ ਆ ਜੇ ਤਾਂ 11 ਖਰਚ ਕੇ 5.5 ਵੱਜਦੇ ਆ ਫਿਰ ਤਾਂ ਠੀਕ ਹੈ ਸੋ ਇਹਦੀ ਜ਼ਰੂਰੀ ਆ ਕਿ ਆਪਣਾ ਹਿਸਾਬ ਕਿਤਾਬ ਰੱਖੋ ਦੂਜਾ ਆਪਾਂ ਨਫੇ ਵਾਲੇ ਪਾਸੇ ਕਿਸ ਤਰ੍ਹਾਂ ਜਾਂ ਖੇਤੀ ਸੰਕਟ ਰੋਜ਼ ਲਿਖਿਆ ਆ ਰਿਹਾ ਬਹੁਤ ਕੁਛ ਮੇਰੇ ਵਿਚਾਰ ਬਿਲਕੁਲ ਹੋ ਰਿਹਾ ਅਤੇ ਮੈਂ ਜੇ ਕਿਹਾ ਤਾਂ ਕੀ ਤਾਂ ਤੁਸੀਂ ਨਾਰਾਜ਼ ਹੀ ਹੋ ਜਾਓ ਪਰ ਥੋੜ੍ਹੇ ਜਾਂਕੜੇ ਤੁਹਾਡੇ ਨਾਲ ਸਾਂਝੇ ਕਰੂੰਗਾ ਕਿ ਖੇਤੀ ਸੰਕਟ ਦਾ ਮੇਰੇ ਮੈਂ ਤਾਂ ਸੋਸ਼ਲ ਸੰਕਟ ਕਹਿੰਦਾ ਵਾਂ ਇੱਕ ਆਪਣੇ ਸੋਸਾਇਟੀ ਦਾ ਸੰਕਟ ਉਹ ਜਿਹੜੇ ਖਰਚ ਖੁਰਚ ਕਰਦੇ ਹੋ ਉਸ ਪਾਸੇ ਤੁਸੀਂ ਜਾਣਾ ਅਤੇ ਤੁਹਾਡਾ ਕੰਮ ਜਾਣਾ ਮੈਂ ਨਹੀਂ ਕਹਿਣਾ ਮੈਂ ਥੋੜ੍ਹਾ ਜਿਹਾ ਖੇਤੀਬਾੜੀ ਦੇ ਪਾਸੇ ਦੱਸਦਾ ਜਿਹੜਾ ਸੈਂਟਰਲ ਗੌਰਮੈਂਟ ਨੇ ਸਰਵੇ ਕੀਤਾ ਵਾ 12-13 ਦੇ 2012-13 ਤੋਂ 5-6 ਸਾਲ ਪਹਿਲਾਂ ਉਹਦੇ 'ਚ ਉਹਨਾਂ ਨੇ ਆਪਾਂ ਨੂੰ ਖੇਤੀ ਤੋਂ ਕਿੰਨੀ ਆਮਦਨ ਫਸਲਾਂ ਤੋਂ ਕਿੰਨੀ ਆਮਦਨ ਦੂਜੀਆਂ ਚੀਜ਼ਾਂ ਤੋਂ ਕਿੰਨੀ ਆਮਦਨ ਹੈ ਉਹ ਵੀ ਦਿੱਤੀ ਹੈ ਨਬਾਰਡ ਜਿਹੜਾ ਬਹੁਤ ਵੱਡਾ ਬੈਂਕ ਆ ਉਹਨੇ ਸਰਵੇ ਕੀਤਾ 17-18 ਦੇ 'ਚ ਉਹਨਾਂ ਨੇ ਦੋ ਚੀਜ਼ਾਂ ਨੂੰ ਅੱਡ ਨਹੀਂ ਕੀਤਾ ਉਹਨਾਂ ਨੇ ਸਾਰਾ ਟੋਟਲ ਆਮਦਨ ਖਰਚਾ ਕਿੰਨੀ ਆ ਜਿਹੜੇ ਕਿਸਾਨ ਭਰਾ ਇਹਨਾਂ ਦੇ ਘਰ ਦਾ ਉਹ ਅੰਕੜੇ ਇੱਕ ਦੋ ਮੈਂ ਸਾਂਝੇ ਕਰੂੰ ਜ਼ਿਆਦਾ ਨਹੀਂ ਜਿਹੜਾ 12-13 ਦਾ ਵਾ ਅੰਕੜਾ ਉਹਦੇ ਵਿੱਚ ਆਪਣੀ ਆਮਦਨ ਜਿਹੜੀ ਆ ਨੰਬਰ 1 ਦੇ ਉੱਤੇ ਆ ਨੰਬਰ 2 ਹਰਿਆਣਾ ਅਤੇ ਹਰਿਆਣੇ ਨੂੰ ਆਪਣੀ ਆਮਦਨ ਡੇੜੀ ਆ ਫਸਲਾਂ ਤੋਂ ਡੇੜੀ ਜੇ ਕੋਈ ਭਰਾ ਐਗਜੈਕਟ ਚਾਹੁੰਦਾ ਵਾ ਅੰਕੜਾ ਮੈਂ ਦੱਸਣਾ ਨਹੀਂ ਚਾਹੁੰਦਾ 16,301 ਮਹੀਨੇ ਦੀ ਆਮਦਨ ਇੱਕ ਫੈਮਿਲੀ ਦੀ ਇੱਕ ਟੱਬਰ ਦੀ ਹਰਿਆਣੇ 10,900 ਅੰਦਾਜ਼ਾ ਲਾ ਲਓ ਖੇਤੀ ਸੰਕਟ ਕਿਹੜਾ ਸੰਕਟ ਹੈ ਜਦੋਂ ਦੂਜੀਆਂ ਚੀਜ਼ਾਂ ਤੋਂ ਆਮਦਨ 'ਤੇ ਆਉਂਦੇ ਆ ਉਹ ਅੰਕੜਾ ਜਿਹੜਾ ਵਾ ਭਾਵੇਂ ਕਿਸੇ ਨੇ 2 ਕੁੱਕੜੀਆਂ ਰੱਖਣੀਆਂ 2 ਮੱਝਾਂ ਰੱਖਣੀਆਂ 2 ਹੋਰ ਕੁਛ ਕਰ ਲਿਆ ਟਰੈਕਟਰ ਕਿਰਾਏ 'ਤੇ ਚਾਲ ਲਿਆ ਕੰਬਾਈਨ ਚਾਲ ਲਈ ਲੇਜ਼ਰ ਲੈਵਲ ਹੋ ਗਿਆ ਜਾਂ ਛੋਟੀ ਦੁਕਾਨ ਪਾ ਲਈ ਜਾਂ ਮਾੜੀ ਮੋਟੀ ਨੌਕਰੀ ਕਰ ਲਈ ਕੱਚੀ ਪੱਕੀ ਕੁਛ ਜਾਂ ਹੋਰ ਕੁਛ ਕਰ ਲਿਆ ਸੈਲਫ ਗਰੁੱਪ ਵਾਲੇ ਬਥੇਰਾ ਕੁਛ ਹਲਦੀ ਵੇਚਣ ਡੇ ਫੁੱਲਾਂ ਦੀ ਪਨੀਰੀ ਬੀਜਣ ਡੇ ਵੇਚਣ ਡੇ 100 ਰੁਪਈਏ 'ਚੋਂ 9.5 ਰੁਪਈਏ ਆਪਣੀ ਆਮਦਨ ਉੱਧਰੋਂ ਆ ਅਤੇ ਫਸਲਾਂ ਤੋਂ 90 ਰੁਪਈਏ
ਹਰਿਆਣੇ ਦੀ 76 ਰੁਪਈਏ ਤੇ 24 ਰੁਪਈਏ 24 ਰੁਪਏ ਦੂਜੇ ਕੰਮਾਂ ਤੋਂ। ਜੇ ਦੇਸ਼ ਭਰ ਦਾ ਵੇਖ ਲਓ 48 ਰੁਪਏ ਤੇ 52 ਰੁਪਈਏ 48 ਦੂਜੇ ਕੰਮਾਂ ਤੋਂ 52 ਰੁਪਏ ਫਸਲਾਂ ਤੋਂ। ਸੋ ਆਪਾਂ ਭਾਈ ਕੰਮ ਕੁੰਮ ਛੱਡ ਗਏ ਹਾਂ, ਆਪ ਨਹੀਂ ਕਰਨਾ, ਬੀਬੀਆਂ ਨੂੰ ਲਾ ਲਓ, ਦੋ ਚਾਰ ਮੱਝਾਂ ਰੱਖਣੀਆਂ, ਦੋ ਚਾਰ ਕੁੱਕੜੀਆਂ ਆਪਣੀਆਂ ਰੱਖਣੀਆਂ, ਕੁੱਕੜੀਆਂ ਜਾਂ ਆਪਣੇ ਸ਼ਹਿਦ ਵਾਲੀਆਂ ਕੀ ਆ, ਬੜੇ ਲੋਕ ਸ਼ਹਿਦ ਤੇ ਕੰਮ ਕਰ ਰਹੇ ਆ। ਸੋ ਇਹ ਸੰਕਟ ਹੈ ਆਪਣਾ। ਦੂਜਾ ਖਰਚੇ ਵਾਲੇ ਪਾਸੇ ਮੈਂ ਤੁਹਾਨੂੰ ਥੋੜ੍ਹਾ ਦੱਸ ਦਿੰਦਾ, ਇੱਕ ਅੰਕੜਾ ਹੋਰ ਦੱਸ ਦਿੰਦਾ ਵਾ ਕਿ ਮੈਂ ਕਹਿੰਦਾ ਲਾਭ ਵਾਲੇ ਪਾਸੇ। ਕਣਕ ਝੋਨੇ ਦਾ ਲਾਭ ਪਿਛਲੇ 20 ਸਾਲਾਂ 'ਚ 45% ਘਟਿਆ ਵਾ, ਆਪਾਂ ਤਿੜਾ ਮਾਰਦੇ ਹਾਂ। ਮੇਰੇ ਸਾਥੀ ਵੀ ਕਹਿ ਦਿੰਦੇ ਕਿ ਝਾੜ ਇੰਨਾ ਉਹ, ਝਾੜ ਇੰਨਾ ਉਹ, ਝਾੜ ਇੰਨਾ ਉਹ, ਠੀਕ ਹੈ, ਝਾੜ ਇੱਕ ਗੱਲ ਹੈ, 45% ਘਟਿਆ ਵਾ। ਇਹ ਹੈ ਆਪਣਾ ਜਿਹੜਾ ਮੁਸ਼ਕਿਲ ਆ ਰਹੀ ਹੈ। ਇਹ ਕਹਿੰਦਾ ਕਿ ਆਲਮੋਸਟ ਦਾ ਰਹਿ ਗਿਆ ਲਾਭ, ਜੇ ਪਹਿਲਾਂ 10 ਰੁਪਏ ਤੁਹਾਨੂੰ 5 ਰੁਪਏ ਹੈ, ਜੇ 2000 ਤੁਹਾਨੂੰ 10 ਰੁਪਏ ਵੱਜਦੇ ਹੁਣ 5 ਰੁਪਏ ਵੱਜ ਰਹੇ। ਸੋ ਇਹਦਾ ਕਿਤਨਾ ਕਰਨਾ, ਇਹਦੇ ਸਾਡੇ ਕੋਲ ਤਰੀਕਾ ਤਾਂ ਹੀ ਹੈ ਕਿ ਲਾਗਤਾਂ ਹਿਸਾਬ ਨਾ ਪਾਓ, ਬਾਕੀ ਜਿਹੜਾ ਉਹ ਆਪਾਂ ਦੇਖਣਾ ਕਿਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਮੇਰੇ ਨੂੰ ਕਿ ਉਹ ਆਪਾਂ ਵਿਆਹ ਸ਼ਾਦੀਆਂ 'ਤੇ ਕਰਦੇ ਹਾਂ। ਹੁਣ ਆਪਾਂ ਥੋੜ੍ਹਾ ਜਿਹਾ ਆ ਜਾਈਏ, ਇੱਕ ਦੋ ਗੱਲਾਂ ਹੋਰ ਕਰਨੀਆਂ, ਜ਼ਿਆਦਾ ਨਹੀਂ ਕਰਨੀਆਂ। ਇਸ ਇਲਾਕੇ 'ਚ ਬਾਸਮਤੀ ਤਾਂ ਘੱਟ ਆ, ਪਰ ਝੋਨੇ ਦੇ ਬਾਸਮਤੀ 'ਤੇ ਬਿਲਕੁਲ ਮੇਰੇ ਖਿਆਲ ਕੋਈ ਜ਼ਰੂਰਤ ਨਹੀਂ ਸਪਰੇ ਕਰਨ ਦੀ, ਹੁਣ ਅਜੇ ਵੀ ਕਈ ਕਿਸਾਨ ਭਰਾ ਕਰੀ ਜਾਂਦੇ। ਖਾਸ ਕਰਕੇ ਬਾਸਮਤੀ ਦੇ ਉੱਤੇ ਜੇ ਆ ਜਲਾਲਾਬਾਦ ਏਰੀ ਤੋਂ ਇੱਧਰੋਂ ਹੀ ਆਏ ਆ, ਪਰ ਮੈਂ ਸ਼ੁਰੂ 'ਚ ਭੁੱਲ ਗਿਆ, ਸਾਡੇ ਜਿਹੜੇ ਹਰਿਆਣੇ ਅਤੇ ਰਾਜਸਥਾਨ ਤੋਂ ਆਉਂਦੇ ਉਹਨਾਂ ਕਿਸਾਨ ਭਰਾਵਾਂ ਦਾ ਬੜਾ ਸਪੈਸ਼ਲ ਸਵਾਗਤ ਬਹੁਤ ਜੀ ਆ ਉਹਨਾਂ ਕਰਕੇ। ਹੁਣ ਹਿੰਦੀ 'ਚ ਥੋੜ੍ਹਾ ਜਿਹਾ 10-15 ਪੇਜ ਦਾ ਵੀ ਇੱਕ ਬਣਾ ਲਿਆ ਵਾ ਕਿ ਖੇਤੀ ਕਿਤਨਾ ਕਰਨੀ ਹੈ, ਉਹ ਵੀ ਲੈ ਸਕਦੇ ਕਿਸਾਨ ਭਰਾ। ਬਾਸਮਤੀ ਵਾਲੇ ਪਾਸੇ ਜੇ ਆਪਾਂ ਹੁਣ ਕੁਛ ਪਾ ਲਿਆ ਤਾਂ ਆਪਣੀ ਬਾਹਰ ਬਰਾਮਦ ਨਹੀਂ ਹੋਣੀ, ਐਕਸਪੋਰਟ ਨਹੀਂ ਹੋਣੀ, ਔਰ ਆਪਣੇ ਭਾਅ ਇੱਕ ਵਾਰ ਇੱਕਦਮ ਡਿੱਗ ਪੈਣੇ। ਔਰ ਇੱਕ ਹੋਰ ਖਿਆਲ ਰੱਖਣ ਦੀ ਗੱਲ, ਭਾਵੇਂ ਨਰਮਾ ਵਾ ਭਾਵੇਂ ਬਾਸਮਤੀ ਆ, ਜਦੋਂ ਵੀ ਫਸਲ ਲਾਉਣ ਦਾ ਟਾਈਮ ਆਉਂਦਾ, ਅਖਬਾਰਾਂ 'ਚ ਖਬਰਾਂ ਆਉਂਦੀਆਂ, ਐਰਕਾਂ ਦੀ ਭਾਅ ਵੱਧ ਜਾਣ ਦੇ, ਵੱਧ ਜਾਣਾ ਜੇ ਜਿਹੜੇ ਖਰੀਦਣ ਵਾਲੇ ਉਹ ਲਾਉਂਦੇ, ਤਾਂ ਕਿ ਤਕੜੇ ਹੋ ਕੇ ਤੇ ਆਪਾਂ ਬੀਜ ਭਾਵੇਂ ਬਾਸਮਤੀ ਭਾਵੇਂ ਨਰਮਾ ਵਾ, ਜਿੱਥੇ ਉੱਧਰ ਖਰੀਦਦਾਰ ਇੱਕ ਆ। ਕਣਕ ਝੋਨੇ ਦੀ ਗੱਲ ਹੋ ਰਿਹਾ, ਪਰ ਬਾਸਮਤੀ ਅਤੇ ਨਰਮੇ ਦੀ ਗੱਲ ਹੋ ਰਿਹਾ। ਜਦੋਂ ਆਪਣੀ ਆਉਣ ਲੱਗ ਨਹੀਂ, ਫਿਰ ਕਹਿੰਦੇ ਬਹੁਤ ਬੁਰਾ ਹੋ ਗਿਆ, ਈਰਾਨ ਵਾਲੇ ਗੜਬੜ ਕਰ ਰਹੇ ਜੀ, ਇਹ ਕਰ ਰਹੇ, ਉਹ ਕਰ ਰਹੇ, ਐਟਸੈਟਰਾ ਆਦਿ ਆਦਿ। ਸੋ ਇੱਕ ਤਾਂ ਇਹ ਹੋ ਗਿਆ। ਨੰਬਰ ਦੋ, ਕਣਕ ਬਾਅਦ ਦੋ ਤਿੰਨ ਗੱਲਾਂ ਕਰੂੰਗਾ। ਪਹਿਲੀ ਗੱਲ ਤਾਂ ਕਿ ਬੀਜ ਜਿਹੜਾ ਲੈਣਾ ਬਹੁਤ ਸੋਹਣਾ ਲੈਣਾ, ਮੇਰੇ ਸਾਥੀ ਕਹਿ ਗਏ ਕਿ ਦੋ ਤਿੰਨ ਦਾਣੇ ਜੇ ਕਰਨਾਲ ਬਣ ਵਾਲੇ ਲੱਗੇ ਹੋਣ, ਉਹਨਾਂ ਦਾ ਤਜਰਬੇ ਠੀਕ ਕਹਿੰਦੇ, ਪਰ ਮੈਂ ਝਟਕਾ ਕੰਮ ਕਹੂੰਗਾ ਕਿ ਜੇ ਇੱਕ ਦਾਣਾ ਵੀ ਆ ਤਾਂ ਫਿਰ ਹੀ ਕਰਨਾਲ ਬਣ, ਕਿਉਂਕਿ ਹੋ ਕੀ ਰਿਹਾ ਇਸ ਵੇਲੇ, ਕਣਕ ਹੈ ਜਿਹੜੀ ਆਪਾਂ ਦਾ ਨੁਕਸਾਨ ਨਹੀਂ ਕਰ ਰਹੀ, ਝੋਨਾ ਨਾ ਨੁਕਸਾਨ ਹੋ ਰਿਹਾ। ਨੰਬਰ ਦੋ, ਵਰਲਡ ਲੈਵਲ 'ਤੇ ਸੰਸਾਰ ਭਰ 'ਤੇ ਜਿਹੜੀ ਮੰਗ ਆ ਉਹ ਝੋਨੇ ਦੀ ਜ਼ਿਆਦਾ ਵਾ, ਕਣਕ ਦੀ ਮੰਗ ਹੈ ਨਹੀਂ ਗੀ, ਕਣਕ ਆਪਾਂ ਨਹੀਂ ਬਾਹਰ ਭੇਜ ਸਕਦੇ, ਇੱਕ ਕਾਰਨ ਹੈ ਕਰਨਾਲ ਵੰਡ। ਸੋ ਕਰਨਾਲ ਵੰਡ ਤੋਂ ਮੁਕਤ ਹੋਣਾ ਪਊਗਾ। ਸੋ ਬੀਜ ਦਾ ਧਿਆਨ ਰੱਖੋ, ਜਿੰਨਾ ਰੱਖ ਸਕਦੇ ਜੇ ਚੰਗਾ ਬੀਜ ਪਾਓ, ਪਹਿਲੀ ਗੱਲ ਤਾਂ ਕਣਕ 'ਚ ਹੈ। ਨੰਬਰ ਦੋ, ਪਿਛਲੀ ਨੇ ਆਪਾਂ ਨੂੰ ਗੁੱਲੀ ਡੰਡੇ ਦੀ ਮੁਸ਼ਕਿਲ ਆਈ ਸੀ, ਮੇਰੇ ਸਾਥੀਆਂ ਨੇ ਉਹਦਾ ਇਲਾਜ ਲੱਭ ਰਿਹਾ, ਇੱਕ ਕਾਗਜ਼ ਵੀ ਵੰਡ ਰਹੇ ਆ, ਇਹ ਜ਼ਰੂਰ ਦੇਖ ਕੇ ਜਾਇਓ। ਕਣਕ 'ਚ ਗੁੱਲੀ ਡੰਡੇ ਤੋਂ ਛੁਟਕਾਰਾ ਪਾਉਣ ਲਈ ਸਰਬਪੱਖੀ ਨਦੀਨ, ਇਹ ਜ਼ਰੂਰ ਦੇਖ ਕੇ ਜਾਇਓ। ਗੁੱਲੀ ਡੰਡੇ ਆਪਾਂ ਨੂੰ ਬਹੁਤ ਮੁਸ਼ਕਿਲ ਆਈ ਸੀ। ਹੈਪੀ ਸੀਡਰ ਪਿਛਲੇ ਦਿਨ ਬਹੁਤ ਜ਼ਿਆਦਾ ਲੈਵਲ 'ਤੇ ਵਰਤਿਆ ਗਿਆ ਸੀਗਾ, ਬਹੁਤ ਮੁਸ਼ਕਿਲ ਆਈਆਂ ਸੀ। ਜਿਸ ਤਰ੍ਹਾਂ ਮੈਂ ਵੀ ਕਹਿੰਦਾ, ਮੇਰੇ ਸਾਥੀ ਕਹਿੰਦੇ ਅਸਲੀ ਪਤਾ ਉਦੋਂ ਲੱਗਦਾ ਟੈਕਨੋਲੋਜੀ ਜਦੋਂ ਤੁਹਾਡੇ ਕੋਲ ਜਾਂਦੀ ਹੈ, ਹਜ਼ਾਰਾਂ ਦੀ ਤਾਦਾਦ ਜਦੋਂ ਤਜਰਬੇ ਹੁੰਦੇ, ਅਸੀਂ 4-3 ਸਾਲ ਤਜਰਬੇ ਕਰਦੇ ਹਾਂ, ਜਾਂ ਤੋਂ ਜ਼ਿਆਦਾ ਸਾਡੇ 18 KVK 18 ਥਾਵਾਂ 'ਤੇ ਤਜਰਬੇ ਕਰ ਲਾਂਗੇ, ਉਹ ਵੀ ਹਰ ਸਾਲ ਨਹੀਂ ਕਰ ਸਕਦੇ। ਉਹਦੇ ਅਸੀਂ ਸਾਰੇ ਹੱਲ ਲੱਭ ਲਿਆ, ਇਸ ਰੰਗ ਦਾ ਵੀ ਆ ਅਤੇ ਪਿੰਕ ਕਲਰ ਗੁਲਾਬੀ ਰੰਗ ਦਾ ਵੀ ਆ, ਇਸ ਇੱਕੋ ਚੀਜ਼ ਜਿਹੜੀ ਆ, ਇਹ ਕਾਗਜ਼ ਜ਼ਰੂਰ ਲੈ ਕੇ ਜਾਇਓ। ਜਿੰਨੀਆਂ ਮੁਸ਼ਕਿਲਾਂ ਆਈਆਂ ਅਸੀਂ ਉਹਨਾਂ ਦਾ ਹੱਲ ਲੱਭ ਲਿਆ। ਤੀਜਾ, ਮੇਰੇ ਸਾਥੀ ਪਹਿਲਾਂ ਕਹਿ ਕੇ ਪੀਲੀ ਪੂੰਗੀ ਦੀ ਬਹੁਤ ਆਪਾਂ ਨੂੰ ਮੁਸ਼ਕਿਲ ਆਉਂਦੀ ਆ, ਪਰ ਇਸ ਇਲਾਕੇ 'ਚ ਆਪਾਂ ਸੌਖਾ ਕਾਬੂ ਪਾ ਸਕਦੇ ਹਾਂ, ਕਿਉਂਕਿ ਪਹਿਲਾਂ ਤਾਂ ਪਹਾੜਾਂ ਵਾਲੇ ਪਾਸੇ ਆਉਣੀ ਆ, ਇਹ ਵੀ ਜੇ ਲੈ ਕੇ ਜਾਣਾ ਜੇ, ਇਹ ਵੀ ਪੈਂਪਲੇਟ ਜ਼ਰੂਰ ਲੈ ਕੇ ਜਾਇਓ। ਇੱਕ ਕਰਨਾਲ ਬਣ ਵਾਲਾ ਵਾ, ਇਹ ਸਾਰੇ ਪੈਂਪਲੇਟ ਜਿਹੜੇ ਆ ਇਹ ਜ਼ਰੂਰ ਲੈ ਕੇ ਜਾਇਓ। ਇੱਥੇ ਮੈਂ ਨਾਲ ਤੁਹਾਨੂੰ ਵਧਾਈ ਵੀ ਦੇਊਂਗਾ, ਜੋ ਮਰਜ਼ੀ ਰੌਲਾ ਰੱਪਾ ਪਿਆ, ਜਿਸ ਤਰ੍ਹਾਂ ਮਰਜ਼ੀ ਆਉਂਦਾ ਆਪਾਂ ਨੂੰ ਮੁਸ਼ਕਿਲ ਆਈਆਂ, ਪਰ ਪਿਛਲੇ ਸਾਲ ਆਪਾਂ 16% ਪਿਛਲੇ ਸਾਲ ਪਰਾਲੀ ਸੰਭਾਲੀ ਸੀ, ਪਿਛਲੇ ਸਾਲ 57% ਤੱਕ ਗਏ, ਇੰਨਾ ਜ਼ਿਆਦਾ ਸ਼ਰਪਾ ਮਾਰਿਆ। ਸੋ ਐਪਕਾਂ ਦੀ ਹੋਰ ਜੇ ਥੋੜ੍ਹਾ ਬਹੁਤਾ ਛਾਪਾ ਜਿਵੇਂ ਕਰ ਸਕਦੇ ਜੇ ਕਰੋ, ਉਹ ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਪਤਾ, ਅਸੀਂ ਤਾਂ ਦੱਸ ਹੀ ਸਕਦੇ ਹਾਂ, ਤੁਹਾਡੀ ਰਿਕੁਐਸਟ ਹੀ ਕਰ ਸਕਦੇ ਹਾਂ। ਇੱਕ ਕਿਤਾਬ ਯੂਨੀਵਰਸਿਟੀ ਨੇ ਛੋਟੇ ਕਿਸਾਨਾਂ ਬਾਬਤ ਛਾਪੀ ਆ, ਕਿ ਜਿਹੜੇ ਛੋਟੇ ਕਿਸਾਨ ਆ, ਕਈ ਬਹੁਤ ਸੋਹਣੀ ਜ਼ਿੰਦਗੀ ਗੁਜ਼ਾਰ ਰਹੇ ਆ, ਕਿਸੇ ਨੇ ਕੋਈ ਧੰਦਾ ਨਾਲ ਸ਼ੁਰੂ ਕੀਤਾ, ਕਿਸੇ ਨੇ ਕੋਈ ਧੰਦਾ ਨਾਲ ਸ਼ੁਰੂ ਕੀਤਾ ਵਾ,
ਇਹ ਜਿਹੜੀ ਕਿਤਾਬ ਅੱਜ ਹੀ ਮੇਰੇ ਸਾਥੀ ਲਿਖੀ ਹੈ ਪਹਿਲੇ ਦਿਨ, ਇਹ ਕਿਤਾਬ ਜੇ ਛੋਟੀ ਕਿਰਸਾਨੀ ਦੇ ਸਹਾਇਕ ਧੰਦਿਆਂ ਦਾ ਸੰਵੇਗ ਸਾਡੇ ਸਰਕੰਡ ਅਗਾਂਹ ਵਧੂ ਕਿਸਾਨ, ਇਹ ਤਾਂ ਬਾਕੀ 7 ਲੱਖ ਲੈ ਗਏ ਉਹ ਸਾਨੂੰ ਆਪਣੇ ਨਾਲ ਜੋੜਨ, ਸਾਨੂੰ ਤੁਹਾਡੀ ਬਹੁਤ ਜ਼ਰੂਰਤ ਹੈ, ਸਾਡੇ ਨਾਲ ਦਿਲ ਖੋਲ੍ਹ ਕੇ ਗੱਲ ਕਰੋ, ਜਿਹੜੇ ਤੁਹਾਡੇ ਕੋਲੋਂ ਸਾਨੂੰ ਸੁਝਾਅ ਮਿਲਦੇ ਆ ਉਹ ਸਾਨੂੰ ਬਹੁਤ ਬਹੁਤ ਮੁੱਲੇ ਹੁੰਦੇ ਆ। ਮੈਨੂੰ ਨਹੀਂ ਪਤਾ ਜਿਹੜਾ ਅਸੀਂ ਤੁਹਾਨੂੰ ਦੱਸਦੇ ਤੁਹਾਨੂੰ ਕਿੰਨਾ ਫਾਇਦਾ ਹੁੰਦਾ, ਪਰ ਅਸੀਂ ਸਾਰੀ ਖੋਜ ਨੂੰ ਉਸ ਤਰੀਕੇ ਨਾਲ ਲੈ ਕੇ ਜਾਂਦੇ ਹਾਂ ਜੋ ਸਾਨੂੰ ਤੁਹਾਡੇ ਕੋਲੋਂ ਸੁਝਾਅ ਮਿਲਦੇ ਆ। ਇਹਦੇ ਨਾਲ ਇੱਕ ਨਾ ਫਿਰ ਬਹੁਤ ਬਹੁਤ ਧੰਨਵਾਦ, ਬਹੁਤ ਵੇਖ ਕੇ ਜੀ ਖੁਸ਼ ਹੁੰਦਾ ਵਾ। ਅਤੇ ਰਮਾਣਾ ਸਾਹਿਬ ਜਿਹੜਾ ਪਤਾ ਲਾਓ ਨਾ ਕਿਉਂ ਐਰਕਨ, ਲੁਧਿਆਣੇ ਵੀ ਐਰਕਨ ਜ਼ਿਆਦਾ ਹੈ, ਇਹ ਤੁਹਾਡੇ ਕੋਲ ਇੱਕ ਸੁਨਹਿਰੀ ਮੌਕਾ ਵਾ, ਜਿਹਨੇ ਵੀ ਸਰਵੇ ਕਰਨੇ ਜ਼ਰੂਰ ਤਾਂ ਕੁਛ ਸਟੂਡੈਂਟ ਨਾਲ ਲਾ ਲਿਆ, ਪਰ ਆਪਾਂ ਥੋੜ੍ਹੇ ਬਹੁਤ ਪੈਸੇ ਦੇ ਦਿਆ ਕਰਾਂਗੇ, ਐਕਸਟੈਂਸ਼ਨ ਦੇ ਸਟੂਡੈਂਟ ਲਾਓ, ਇਕਨੋਮਿਕਸ ਦੇ ਸਟੂਡੈਂਟ ਲਾਓ, ਸ਼ਸ਼ਾਲੀ ਦੇ ਸਟੂਡੈਂਟ ਲਾਓ, ਇੱਕ ਬਹੁਤ ਸੋਹਣਾ ਮੌਕਾ ਉਹਨਾਂ ਨੂੰ ਟ੍ਰੇਨਿੰਗ ਦੇਣ ਦਾ, ਕਿਤਨਾ ਸਰਵੇ ਕਰਨਾ ਵਾ, ਕੀ ਕੁਛ ਕਰਨਾ ਵਾ। ਕਈ ਆਪਾਂ ਨੂੰ ਮੁਸ਼ਕਲਾਂ ਆਉਂਦੀਆਂ, ਆਪਾਂ ਤਾਂ ਇਹ ਨਹੀਂ ਪਤਾ ਐਗਜੈਕਟਲੀ ਆਪਣੇ ਕੋਲ ਕਿਸਾਨ ਕਿੰਨੇ ਆਉਂਦੇ ਆ, ਇੱਥੇ ਤਾਂ ਸੌਖਾ ਹੋਊਗਾ। ਔਰ ਇੱਕ ਮੈਂ ਫਿਰ ਰਿਪੀਟ ਕਰਦਾ, ਦੁਹਰਾਉਂਦਾ ਵਾਂ, ਦੱਸ ਗਏ ਆਪਣੇ ਡਾਕਟਰ ਮਾਲ ਸਾਹਿਬ ਜਿਹੜਾ ਇੱਕ ਮਿਸਡ ਕਾਲ ਦੇਣ ਵਾਲਾ ਟੈਲੀਫੋਨ ਨੰਬਰ ਹੈ, ਡਾਕਟਰ ਸਾਹਿਬ ਕੀ 118-180-5500 ਹਾਂ 1800-180-5500 ਉੱਤੇ ਸਿਰਫ ਸਾਨੂੰ ਕਾਲ ਦੇ ਦਿਓ, ਅਸੀਂ ਆਪਣੇ ਆਪ ਤੁਹਾਡੇ ਨਾਲ ਜੁੜ ਜਾਂ, ਕਿਰਪਾ ਕਰਕੇ ਸਾਨੂੰ ਜੋੜੋ ਆਪਣੇ ਨਾਲ। 12 ਲੱਖ 'ਚੋਂ 5 ਲੱਖ ਨਾਲ ਹੈ, ਬੇਸ਼ੱਕ ਹੋਰ ਕੋਈ ਯੂਨੀਵਰਸਿਟੀ ਇਹਨਾਂ ਨਾਲ ਜੁੜੀ ਨਹੀਂ, ਪਰ ਮੈਂ ਵੇਖਦਾ ਕਿ 12 ਚੋਂ 5 ਲੱਖ ਦਾ ਮਤਲਬ 40% ਹੀ ਹੋਇਆ, ਕੁਛ ਵੀ ਨਹੀਂ ਗਾ, ਅਸੀਂ ਕਦ 'ਚ ਨਹੀਂ ਪਹੁੰਚੇ ਜੀ। ਸੋ ਕਿਰਪਾ ਕਰਕੇ ਸਾਨੂੰ ਆਪਣੇ ਨਾਲ ਜੋੜੋ, ਆਪਣੇ ਵਿਚਾਰ ਦੱਸੋ, ਚੱਕੋ ਨਾ ਵਿਚਾਰ, ਮੇਰੇ ਵੀ ਕੁਛ ਜਿਹੜੇ ਆ ਉਹ ਹੋ ਸਕਦਾ ਤੁਹਾਨੂੰ ਚੰਗੇ ਨਾ ਲੱਗਣ, ਤੁਹਾਡੇ ਹੋ ਸਕਦਾ ਮੈਨੂੰ ਚੰਗੇ ਲੱਗਣ, ਮੈਨੂੰ ਚੰਗੇ ਲੱਗਣ ਮੇਰੇ ਸਾਥੀ ਨੂੰ ਚੰਗੇ ਲੱਗਣ, ਵਿਚਾਰ ਅੱਡ ਅੱਡ ਹੁੰਦੇ, ਦੋ ਭੈਣ ਭਰਾਵਾਂ ਦੇ ਵਿਚਾਰ ਇੱਕੋ ਜਿਹੇ ਨਹੀਂ ਹੁੰਦੇ। ਸੋ ਉਹ ਆਪਾਂ ਚੱਕੀਏ ਨਾ, ਖੁੱਲ੍ਹ ਕੇ ਗੱਲਬਾਤ ਦੇ ਵਿੱਚ ਆਪਾਂ ਵੇਖਣਾ ਅੱਗੇ ਕਿਤਨਾ ਪੰਜਾਬ ਅੱਗੇ ਕਿਤਨਾ ਜਾ ਸਕਦਾ, ਕਿਸਾਨੀ ਕਿਸ ਤਰ੍ਹਾਂ ਅੱਗੇ ਜਾ ਸਕਦੀ ਹੈ। ਬਹੁਤ ਬਹੁਤ ਧੰਨਵਾਦ, ਥੈਂਕ ਯੂ।